ਦਿਥੈ ਮੁਕਤ ਨਾ ਹੋਵਈ ਦਿਥੈ ਮੁਕਤ ਨਾ ਹੋਵਈ ਦਿਥੈ ਮੁਕਤ ਨਾ ਹੋਵਈ ਦਿਥੈ ਮੁਕਤ ਨਾ ਹੋਵਈ ਜਿਚਰ ਸ਼ਬਦ ਨਾ ਕਰੇ ਵਿਚਾਰੇ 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 ਧਿਆਨ ਦੇਣਾ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਹੀ ਸ਼ਬਦ ਹੈ ਜੀ ਮੇਰੇ ਤੀਜੇ ਗੁਰੂ ਨਾਨਕ ਦਾ ਜਦੋਂ ਦਾਸ ਇਹ ਸ਼ਬਦ ਪੜ੍ਹ ਰਿਹਾ ਸੀ ਤੇ ਮੇਰੇ ਮਨ ਦੇ ਵਿੱਚ ਖਿਆਲ ਆ ਰਹੇ ਸਨ ਖਿਆਲ ਪਾਤਸ਼ਾਹ ਨੇ ਦੇਖੋ ਕਿੱਡੇ ਸਿੱਧੇ ਬੋਲ ਮਤਲਬ ਸਟ੍ਰੇਟ ਫਾਰਵਰਡ ਗੱਲ ਕੀਤੀ ਉਦੋਂ ਸਤਿਗੁਰੂ ਜੀ ਸਿੰਘਾਸਨ ਤੇ ਬੈਠੇ ਹੋਣ ਜਾਂ ਆਪਣੇ ਗੁਰੂ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੂੰ ਸਿੰਘਾਸਨ ਤੇ ਬੈਠੇ ਆ ਵੇਖਦੇ ਹਾਂ ਕਿੰਨੀ ਸਟ੍ਰੇਟ ਫਾਰਵਰਡ ਗੱਲ ਕੀਤੀ ਹੈ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਸਤਿਗੁਰ ਨੂੰ ਸਭ ਕੋ ਵੇਖ ਜੇਤਾ ਜਗਤ ਸੰਸਾਰ ਦਿੱਠੈ ਮੁਕਤ ਨਾ ਹੋਵਈ ਜਿਚਰ ਸ਼ਬਦ ਨਾ ਕਹੇ ਮਤਲਬ ਉਸ ਵੇਲੇ ਵੀ ਸਤਿਗੁਰ ਜੀ ਨੇ ਇਹ ਅਨੁਭਵ ਕੀਤਾ ਹੋਣਾ ਇਹ ਅਨੁਭਵ ਕੀਤਾ ਹੋਣਾ ਕਿ ਕੁਝ ਸਤਸੰਗੀ ਖਾਲੀ ਦਰਸ਼ਨ ਨੂੰ ਆ ਰਹੇ ਨੇ ਬਸ ਕਥਾ ਕੀਰਤਨ ਸੁਣ ਰਹੇ ਨੇ ਪਰ ਜੋ ਕਥਾ ਕੀਰਤਨ ਸੁਣ ਰਹੇ ਨੇ ਇੱਥੇ ਹੀ ਛੱਡ ਕੇ ਜਾ ਰਹੇ ਨੇ ਆਖੋ ਸਤਨਾਮ ਇਹ ਅਨੁਭਵ ਕੀਤਾ ਹੋਏਗਾ ਨਾ ਸਤਿਗੁਰਾਂ ਇਹ ਅਨੁਭਵ ਕੀਤਾ ਹੋਏਗਾ ਤਾਂ ਹੀ ਲਿਖ ਦਿੱਤਾ ਕਿ ਸਤਿਗੁਰ ਨੂੰ ਸਭ ਕੋ ਵੇਖ ਦੇ ਹੋ ਸਕਦਾ ਗੁਰੂ ਅੰਗਦ ਸਾਹਿਬ ਜੀ ਵੇਲੇ ਵੀ ਅਨੁਭਵ ਕੀਤਾ ਹੋਵੇ ਜਦੋਂ ਆਪ ਗੁਰੂ ਅਮਰਦਾਸ ਮਹਾਰਾਜ ਸੇਵਕ ਹੋਣ ਤੇ ਹੋ ਸਕਦਾ ਜਦੋਂ ਆਪ ਗੁਰਗੱਦੀ ਤੇ ਬਿਰਾਜਮਾਨ ਨੇ ਉਦੋਂ ਵੀ ਇਹ ਚੀਜ਼ ਅਨੁਭਵ ਕੀਤੀ ਹੋਵੇ ਕਿ ਸਤਸੰਗੀ ਆ ਤਾਂ ਰਹੇ ਨੇ ਪਰ ਜੋ ਇੱਥੇ ਵਿਚਾਰਾਂ ਹੋ ਰਹੀਆਂ ਜੋ ਸਤਗੁਰਾਂ ਦੇ ਬੋਲ ਨੇ ਬਈ ਉਹ ਕਮਾਏ ਨਹੀਂ ਜਾ ਰਹੇ ਆਖੋ ਸਤਨਾਮ ਉਹ ਕਮਾਏ ਨਹੀਂ ਜਾ ਉਹ ਇੱਥੇ ਹੀ ਛੱਡ ਕੇ ਬੰਦਾ ਜਦੋਂ ਤੁਰ ਪੈਂਦਾ ਫਿਰ ਕੋਈ ਲਾਭ ਬਹੁਤਾ ਨਹੀਂ ਹੁੰਦਾ ਆਖੋ ਸਤਨਾਮ ਤੇ ਅੱਜ ਵੀ ਜੇ ਆਹ ਪੰਕਤੀਆਂ ਢਾਲਣਾ ਚਾਹੀਏ ਅੱਜ ਵੀ ਇਹੀ ਕੁਝ ਹੋ ਰਿਹਾ ਸਤਿਗੁਰ ਨੂੰ ਸਭ ਕੋ ਵੇਖਦਾ ਉਦੋਂ ਗੁਰੂ ਅਮਰਦਾਸ ਮਹਾਰਾਜ ਪ੍ਰਤੱਖ ਬੈਠੇ ਸਨ ਪ੍ਰਤੱਖ ਤਖ਼ਤ ਦੇ ਸੁਭਾਏ ਮਾਨ ਸਨ ਹੁਣ ਗੁਰੂ ਨਾਨਕ ਦੀ ਜੋਤ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹੁਣ ਤਖ਼ਤ ਦੇ ਬਿਰਾਜਮਾਨ ਨੇ ਪ੍ਰਤੱਖ ਪਰ ਖੇਡ ਉਹੀ ਖੇਡੀ ਜਾ ਰਹੀ ਹੈ ਚੀਜ਼ ਉਹੀ ਚੱਲ ਰਹੀ ਹੈ ਸਤਿਗੁਰ ਨੂੰ ਸਭ ਕੋ ਵੇਖਦਾ ਜੇਤਾ ਜਗਤ ਸੰਸਾਰ ਆਉਂਦੇ ਹਾਂ ਮੱਥਾ ਟੇਕਦੇ ਹਾਂ ਬੈਠਦੇ ਹਾਂ ਸੁਣਦੇ ਹਾਂ ਤੁਰ ਜਾਂਦੇ ਹਾਂ ਪਾਤਸ਼ਾਹ ਕਹਿੰਦੇ ਬਈ ਏਦਾਂ ਗੱਲ ਨਹੀਂ ਬਣਨੀ ਏਦਾਂ ਗੱਲ ਨਹੀਂ ਬਣਨੀ ਸਾਈਂ ਕਹਿੰਦੇ ਡਿੱਠੈ ਮੁਕਤ ਨਾ ਹੋਵੇ ਮੁਕਤ ਦਾ ਮਤਲਬ ਹੁੰਦਾ ਆਪਣੇ ਔਗਣਾਂ ਤੋਂ ਨਿਜਾਤ ਪਾਣਾ ਜਿਹੜੇ ਔਗਣ ਸਾਨੂੰ ਬੇੜੀਆਂ 'ਚ ਪਾ ਕੇ ਸਾਨੂੰ ਰੱਖਿਆ ਹੋਇਆ ਨਾ ਔਗਣਾਂ ਨੇ ਜਿਹਨਾਂ ਔਗਣਾਂ ਨੇ ਬੇੜੀਆਂ 'ਚ ਪਾ ਤਾ ਆਪਣੀਆਂ ਬੇੜੀਆਂ 'ਚ ਜਕੜ ਕੇ ਰੱਖਿਆ ਹੋਇਆ ਔਗਣ ਨੇ ਉਹਨਾਂ ਔਗਣਾਂ ਨੇ ਉਹਨਾਂ ਔਗਣਾਂ ਤੋਂ ਮੁਕਤ ਨਹੀਂ ਹੋ ਸਕੇਗਾ ਖਾਲੀ ਤੂੰ ਬਸ ਦੇਖਦਾ ਰਵੇਂ ਨਹੀਂ ਨਹੀਂ ਸਾਹਿਬ ਕਹਿੰਦੇ ਵੇਖਣ ਦੇ ਨਾਲ ਮੁਕਤ ਨਹੀਂ ਮੁਕਤ ਹੋਏਗਾ ਜਿਚਰ ਸ਼ਬਦ ਨਾ ਕਰੇ ਵਿਚਾਰ ਆਖੋ ਸਤਨਾਮ ਜੇ ਮੁਕਤ ਹੋਣਾ ਹੀ ਜੇ ਮੁਕਤ ਹੋਣਾ ਹੀ ਔਰ ਜੀਂਦਿਆਂ ਮੁਕਤ ਹੋਣਾ ਗੁਰਸਿੱਖੀ ਦੇ ਵਿੱਚ ਮਰ ਕੇ ਮੁਕਤੀ ਨੂੰ ਸਾਧ ਸੰਗਤ ਕੋਈ ਥਾਂ ਨਹੀਂ ਜੇ ਆਖੋ ਸਤਨਾਮ ਮਰ ਕੇ ਮੁਕਤੀ ਨੂੰ ਕੋਈ ਥਾਂ ਨਹੀਂ ਤਾਂ ਹੀ ਭਗਤ ਜੀ ਨੇ ਇੱਕ ਥਾਂ ਤੇ ਕਿਹਾ ਮਰੇ ਹੋਏ ਜੋ ਮੁਕਤ ਦਿਓਗੇ ਮੁਕਤ ਨਾ ਜਾਣੇ ਕੋਇਲਾ ਕਹਿੰਦੇ ਹੱਦ ਹੋ ਗਈ ਤੁਹਾਡੀ ਰੱਬਾ ਜੇ ਮੈਨੂੰ ਮਰ ਕੇ ਮੁਕਤੀ ਦਿਓਗੇ
ਮੈਂ ਕਿਹੜਾ ਉਹ ਮੁਕਤੀ ਨੂੰ ਵੇਖਿਆ, ਮੈਂ ਕਿਹੜਾ ਉਹ ਮੁਕਤੀ ਨੂੰ ਵੇਖਿਆ, ਤੇ ਲੋਕਾਂ ਨੂੰ ਕੀ ਪਤਾ ਲੱਗਣਾ ਹੈ ਕਿ ਮੈਂ ਮੁਕਤ ਹੋ ਗਿਆ, ਲੋਕਾਂ ਨੂੰ ਕਿਵੇਂ ਪਤਾ? ਕਹਿੰਦਾ ਜੀਂਦਿਆਂ ਮੁਕਤ ਕਰ ਮੈਨੂੰ, ਜੀਂਦਿਆਂ। ਜਿਹੜੇ ਇਹ ਕਹਿੰਦੇ ਨੇ ਨਾ ਆਹ ਕੰਮ ਕਰਾਂਗੇ ਤੇ ਮਰ ਕੇ ਮੁਕਤੀ ਮਿਲ ਜਾਏਗੀ, ਆਹ ਕੰਮ ਦੇ ਨਾਲ ਆਹ ਕਰਮ ਕਾਂਡ ਦੇ ਨਾਲ ਮਰ ਕੇ ਸਾਨੂੰ ਮੁਕਤੀ ਮੋਕਸ਼ ਮਿਲ ਜਾਏ, ਸਾਹਿਬ ਨੇ ਇਸ ਚੀਜ਼ ਨੂੰ ਪ੍ਰਵਾਨਿਤ ਨਹੀਂ ਕੀਤਾ। ਸਾਹਿਬ ਕਹਿੰਦੇ ਜੇ ਜੀਉਂਦਿਆਂ ਮੁਕਤ ਨਹੀਂ ਹੋਇਆ ਨਾ ਤੇ ਧਿਆਨ ਰੱਖੀ ਸਿੱਖਾ, ਮਰ ਕੇ ਵੀ ਮੁਕਤ ਨਹੀਂ ਹੋ ਸਕਦਾ ਕੋ ਸਤਨਾ, ਮਰ ਕੇ ਵੀ ਤੈਨੂੰ ਜੀਉਂਦਿਆਂ ਮੁਕਤ ਹੋਣਾ। ਔਰ ਮੁਕਤ ਹੋਣਾ ਕਿੱਥੋਂ? ਜਿਹੜੇ ਔਗੁਣ ਸਾਨੂੰ ਆਤਮਕ ਜੀਵਨ ਵੱਲ ਸਤ ਸੰਗਤ ਨਹੀਂ ਵਧਣ ਦੇ ਰਹੇ, ਆਤਮਕ ਤਰੱਕੀ ਨਹੀਂ ਕਰਨ ਦੇ ਰਹੇ, ਜਿਹੜੇ ਔਗੁਣ ਸਾਡੇ ਅੰਦਰ, ਉਹਨਾਂ ਔਗੁਣਾਂ ਤੋਂ ਮੁਕਤ ਹੋਣਾ ਆਖੋ ਸਤਨਾ। ਪਾਤਸ਼ਾਹ ਕਹਿੰਦੇ ਫਿਰ ਡਿੱਠੇ ਮੁਕਤ ਨਾ ਹੋਵੇ। ਜੇ ਖਾਲੀ ਵੇਖਦਾ ਰਹੇਗਾ, ਰੁਮਾਲਾ ਸਾਹਿਬ ਨੂੰ ਵੇਖਦਾ ਰਹੇਗਾ, ਚੰਦੋਵਾ ਸਾਹਿਬ ਨੂੰ ਵੇਖਦਾ ਰਹੇਗਾ, ਪਾਤਸ਼ਾਹ ਕਹਿੰਦੇ ਮੁਕਤ ਹੋ ਜਾਏਗਾ, ਮੁਕਤ ਹੋ ਜਾਏਗਾ। ਨਹੀਂ, ਜਿੱਚਰ ਸ਼ਬਦ ਨਾ ਕਰੇ ਵਿਚਾਰ, ਜਦ ਤੱਕ ਸ਼ਬਦ ਦੀ ਵਿਚਾਰ ਨਹੀਂ ਕਰੇਗਾ ਕੋ ਸਤਨਾ, ਜਦ ਤੱਕ ਤੈਨੂੰ ਇਹ ਨਹੀਂ ਪਤਾ ਲੱਗੇਗਾ ਸਤਿਗੁਰ ਕਹਿ ਕੀ ਰਹੇ, ਕਹਿ ਕੀ ਰਹੇ ਨੇ।